एक तो मेरा बजर अड़दा वा जो बंद हारता हो पहला जो पॉइंट से उदो नहीं उदो नहीं अड़िया हड़न लग गया देख दो तुम पहला नहीं अड़िया हूं हड़न लग गया स्वागत है ਬਈ ਅੱਜ ਦਾ ਇਹ ਐਪੀਸੋਡ ਬਹੁਤ ਜ਼ਿਆਦਾ ਧਮਾਕੇਦਾਰ ਤੇ ਇੰਟਰਸਟਿੰਗ ਹੋਣ ਵਾਲਾ ਹੈ ਕਿਉਂਕਿ ਅੱਜ ਦੇ ਇਸ ਐਪੀਸੋਡ ਦੇ ਵਿੱਚ ਤੁਸੀਂ ਪੰਜਾਬੀ ਇੰਡਸਟਰੀ ਦੀ ਇੱਕ ਹਿਸਟਰੀ ਬਣਦੇ ਹੋਏ ਦੇਖੋਗੇ ਜਿਹੜੇ ਅੱਜ ਦੇ ਦੋਨੋਂ ਸਾਡੇ ਕੰਟੈਸਟੈਂਟ ਨੇ ਉਹਨਾਂ ਨੂੰ ਤੁਸੀਂ ਬਾਖੂਬੀ ਜਾਣਦੇ ਹੋ ਤੇ ਤੁਸੀਂ ਚਾਹੁੰਦੇ ਹੋ ਕਿ ਉਹ ਤੁਹਾਨੂੰ ਇਕੱਠੇ ਦਿਖਣ ਬਟ ਇਹ ਅੱਜ ਤੱਕ ਪੰਜਾਬੀ ਇੰਡਸਟਰੀ 'ਚ ਹੋਇਆ ਹੀ ਨਹੀਂ ਤਾਂ ਅੱਜ ਫਿਰ ਤੁਹਾਡੀਆਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ ਅਸੀਂ ਉਹਨਾਂ ਨੂੰ ਇੱਥੇ ਲੈ ਆਇਆ ਪਲੀਜ਼ ਵੈਲਕਮ ਸ੍ਰਿਸ਼ਟੀਮਾਨ ਐਂਡ ਅਸ਼ਬਲ दुनिया गवाह है पर अज इत्थे तुहाडे होण वाले टाकरे आमो सामना ਉਹ ਵੀ ਸਾਡੇ ਸਰਪ੍ਰਾਈਜ਼ਿੰਗ ਗਿਫਟ ਹੈਪਰ ਦੇ ਵਾਸਤੇ ਓ ਮਾਈ ਗੋਡ ਲੱਗਦਾ ਤੁਸੀਂ ਰੋਟੀ ਨਹੀਂ ਖਾਣ ਦੇਣੀ ਘਰੇ ਆਮੋ ਸਾਹਮਣੇ ਡਾ ਕੇ ਟੱਕਰੇ ਕਰਾ ਕੇ ਤੇ ਅੱਜ ਔਖਾ ਹੋ ਗਿਆ ਮੈਂ ਬਹੁਤ ਕੰਪੀਟੀਟਿਵ ਹਾਂ ਬਸ ਇਹ ਹੁਣ ਅਸ਼ਰੀ ਤੁਹਾਡੇ ਤੇ ਗੱਲ ਚਲੋ ਦੇਖਦੇ ਆ ਕਹਿਣ ਨੂੰ ਹੁਣ ਮੂੰਹੋਂ ਮੈਂ ਆਪੇ ਕਹੂੰਗਾ ਵੀ ਮੈਂ ਬਹੁਤ ਆ ਮੈਂ ਇਦਾਂ ਆ ਉਹ ਤਾਂ ਫਿਰ ਟਾਈਮ ਦੱਸੂਗਾ ਓ ਮਾਈ ਗੋਡ ਅਸ਼ਰੀ ਬਿਲਕੁਲ ਮੈਂ ਕਹਿੰਦੀ ਗੇਮ ਸ਼ੁਰੂ ਕਰੀਏ ਫਿਰ ਬਿਲਕੁਲ ਆ ਜਾ ਫਿਰ ਤੁਸੀਂ ਆਪਣੇ ਪੋਜੀਸ਼ਨਸ ਲੈ ਸਕਦੇ ਹੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸ਼ੋਅ ਦਾ ਫਾਰਮੈਟ ਦੱਸ ਦਵਾਂ ਇਹ ਸ਼ੋਅ ਦੇ ਵਿੱਚ ਤੁਹਾਨੂੰ ਟੋਟਲ 20 ਸਵਾਲ ਪੁੱਛੇ ਜਾਣਗੇ पहले 8 सवाल 5 पॉइंट्स दे दूसरे 8 सवाल 10 पॉइंट्स दे ते अखीरले 4 सवाल 20 पॉइंट्स दे ओके हुण मैं तुहानू दस्सनी आ शो दे रूल ए शो दे 4 रूल ने पहला रूल आंसर देण लई बजर दबना कंपलसरी है दूसरा रूल जिहड़ा पहला बजर दबाएगा उही पहला जवाब देगा शो दा तीसरा रूल पहला मौका जिहड़ा पहला बजर दबाएगा उहनू दित्ता जाएगा ते नैक्सट पास ऑन हो जाएगा डन शो दा चौथा ते अखीर रूल मेरा सवाल खत्म होने तो पहला जे कोई भी बजर दबदा है तो उस टाइम पे क्वेश्चन जो आउट हो जाएगा मतलब ज्यादा एक्साइटमेंट चाहे जे किसी ने बजर दबता तुसी सवाल जो आउट होते नाल दी नाल मौका आगे पास हो जाएगा ठीक है जी तो हुण आपां सवाल शुरू करते हैं पहला जिहड़ा राउंड है वह है नॉन फिल्मी राउंड ओके ते ओदा पहला सवाल है थोड़ी फुर्ती रखियो जेड़ा पहला बजर दबूगा पहला जवाब वही दूंगा बिल्कुल बजर चेक कर ले ना तुसी कर जा ना कर जा मैं तो जाना ही हां देख दे कौन जाना है पहला सवाल पंजाबी यूनिवर्सिटी किथे लोकेटेड है तोड़े ऑप्शंस ने जिवें कि पहला बजर तुसी दबया बिल्कुल तोड़े ऑप्शंस ने चंडीगढ़ अमृतसर या पटियाला पहला पंजाबी यूनिवर्सिटी चंडीगढ़ या एक लुधियाने या पीयू अपने इत्थे भी हैगा पंजाब यूनिवर्सिटी ते लुधियाने भी है ਪੰਜਾਬੀ ਯੂਨੀਵਰਸਿਟੀ ਪੀਯੂ ਪੰਜਾਬੀ ਯੂਨੀਵਰਸਿਟੀ ਆਪਣੀ ਚੰਡੀਗੜ੍ਹ ਹੈ 15 ਸੈਕਟਰ ਪੰਜਾਬੀ ਯੂਨੀਵਰਸਿਟੀ ਮੇਨ ਜਿਹੜੀ ਹੈਗੀ ਆ ਪੀਯੂਪੀ ਦੁਨਾ ਪਾ ਕੇ ਨੇ ਤੁਸੀਂ ਵੈਸੇ ਸਾਰੇ ਆਪਸ਼ਨਸ ਗਲਤ ਦਿੱਤੇ ਨੇ ਤੁਸੀਂ ਜਵਾਬ ਦੇਣ ਚਾਹੋ ਦੁਬਾਰਾ ਆਪਸ਼ਨਸ ਦਿਓ ਆਪਸ਼ਨਸ ਨੇ ਚੰਡੀਗੜ੍ਹ ਅੰਮ੍ਰਿਤਸਰ ਪਟਿਆਲਾ ਪਟਿਆਲਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਮੈਂ ਤੁਹਾਨੂੰ ਕਿਹਾ ਪਟਿਆਲਾ ਹੀ ਕਿਹਾ ਸੀਗਾ ਮੈਂ ਤੁਹਾਨੂੰ ਸੈਕਿੰਡ ਲੁਧਿਆਣਾ ਨਹੀਂ ਤੁਸੀਂ ਪਟਿਆਲੇ ਦਾ ਨਾਮ ਹੀ ਨਹੀਂ ਲਿਆ ਤੁਸੀਂ ਚੰਡੀਗੜ੍ਹ ਤੇ ਲੁਧਿਆਣੇ ਦਾ ਨਾਮ ਮੈਂ ਸਮਝ ਗਿਆ ਸਮਝ ਗਿਆ ਬਿਲਕੁਲ ਸਹੀ ਜਵਾਬ ਤੇ 5 ਪੁਆਇੰਟਸ ਫਾਈਨਲੀ ਤੁਹਾਡੇ ਖਾਤੇ 'ਚ ਪੈ ਚੁੱਕੇ ਨੇ ਤੁੱਕਾ ਹੀ ਲੱਗਾ ਦੂਸਰਾ ਸਵਾਲ ਲੌਂਗ ਨੂੰ ਇੰਗਲਿਸ਼ 'ਚ ਕੀ ਕਿਹਾ ਜਾਂਦਾ ਹੈ ਲੌਂਗ ਜਿਹੜਾ ਲੌਂਗ ਇਲਾਇਚੀ ਵਾਲਾ ਆਪਸ਼ਨਸ ਨੇ ਕਾਰਡੇਮਮ ਸਿਨੇਮਨ ਜਾਂ ਕਲੋਵ ਕਲੋਵ ਬਿਲਕੁਲ ਸਹੀ ਜਵਾਬ ਤੁਸੀਂ ਬਜ਼ਰ ਦੱਬੇ ਨਹੀਂ ਮੈਨੂੰ ਪਤਾ ਨਹੀਂ ਇਹਨਾਂ ਨੂੰ ਪਤਾ ਹੀ ਨਹੀਂ ਕੋਈ ਗੱਲ ਨਹੀਂ ਹੱਥ ਥੋੜਾ ਜਿਹਾ ਟਾਈਟ ਹੈ ਵਾਹ ਵਾਹ ਥੋੜਾ ਨਹੀਂ ਵਾਹ ਵਾਹ ਅਗਲਾ ਸਵਾਲ ਕਿਹੜੀ ਕੰਟਰੀ 'ਚ ਸਭ ਤੋਂ ਪਹਿਲਾਂ ਟਬੈਕੋ ਬੈਨ ਕੀਤਾ ਗਿਆ ਸੀ ਯਾਨੀ ਕਿ ਤੰਬਾਕੂ ਬੈਨ ਕੀਤਾ ਗਿਆ ਸੀ ਤੁਹਾਡੇ ਆਪਸ਼ਨਸ ਨੇ ਜਾਪਾਨ ਭੂਟਾਨ ਜਾਂ ਜਰਮਨੀ ਆਈ ਥਿੰਕ ਜਰਮਨੀ ਗਲਤ ਜਵਾਬ ਗਲਤ ਜਵਾਬ ਬਜ਼ਰ ਦਾ ਹਾਂਜੀ ਆਪਸ਼ਨਸ ਕਿਸੇ ਆਪ
जापान भूटान या जर्मनी? जर्मनी उन्होंने दे दिया जापान। गलत जवाब, भूटान। सही जवाब है भूटान। ओके अगला सवाल, कोई गल नहीं कोई गल। स्पेन के किस त्योहार च टमाटरों के नाल खेडिया जाता है? जिदे तुसी आई थिंक मूवी देखी होनी है, जिंदगी ना मिले जितना। बिल्कुल तुहाडे ऑप्शनस ने, उस त्योहार नू बेसिकली की कहा जाता है? तुहाडे ऑप्शनस ने टोमैटीना, कार्निवल या हैलोवीन। टोमैटीना। बिल्कुल सही जवाब। बजर दबाया पहला जवाब चीजा गिनाउनियां ने 30 सेकंड पर जेड़ा पहला बजर दबाऊगा सिर्फ उसे ही मौका मिलूगा, सेकंड मौका किसी को नहीं दिता जाऊगा। ठीक है जी, तो तुहाडा कलर है मेरे दिमाग च मुंह तो नहीं आ रहे, खत्म हो गया मैं रोक सकता। बहुत चीजा ने ब्लैक कलर तो अपने बाल अगे चलो अपने बाल अपने लाइक कितना कुछ मुंह ते पांच चीज पलका आईब्रोज चंगा। कोई गल नहीं आगे बढ़ते हैं। तुहाडा अगला सवाल, पंजाब च सब तो वध राइस प्रोड्यूस करन वाली डिस्ट्रिक्ट केड़ी है? तुहाडे ऑप्शंस ने पटियाला, बठिंडा या फतेहगढ़ साहब। बठिंडा। फिर गलत, मैं घरे ही चल जांदा, मैं तो पहले ही कहना मैनूं जान दिओ। ਤੁਸੀਂ ਜਵਾਬ ਦੇਣਾ ਚਾਹੁੰਦੇ? ਫਤਿਹਗੜ੍ਹ ਸਾਹਿਬ। ਬਿਲਕੁਲ ਸਹੀ ਜਵਾਬ, ਸਾਰਾ ਤਾਂ ਬਿਲਕੁਲ ਸਹੀ ਜਵਾਬ। ਕੋਈ ਗੱਲ ਨਹੀਂ, ਅੱਗੇ ਹੋਰ ਬਥੇਰੇ ਸਵਾਲ ਨੇ। ਇਹ ਸਵਾਲ ਤਾਂ ਹੈ, ਹੁਣੇ ਨਹੀਂ ਹੌਸਲਾ ਹਾਰਨਾ ਤੁਸੀਂ। ਚਲੋ ਆਉਣ ਦਿਓ, ਕੋਈ ਨਹੀਂ। ਅਗਲਾ ਸਵਾਲ, ਜਰਮਨੀ ਦਾ ਕੈਪੀਟਲ ਕਿਸ ਨੂੰ ਕਿਹਾ ਜਾਂਦਾ ਹੈ? ਇੱਕ ਜਰਮਨੀ ਦੀ ਕੈਪੀਟਲ ਕੀ ਹੈ? ਤੁਹਾਡੇ ਆਪਸ਼ਨਸ ਨੇ ਵਿਕਟੋਰੀਆ, ਬਰਲਿਨ ਜਾਂ ਸਟਾਕਹੋਮ। ਬਰਲਿਨ ਪਹਿਲਾ। ਸਹੀ ਜਵਾਬ, ਸਹੀ ਜਵਾਬ, ਸਹੀ ਜਵਾਬ। ਖਾਤਾ ਖੁੱਲ ਗਿਆ ਫਾਈਨਲੀ। ਤੁਸੀਂ ਚੀਟਿੰਗ ਕਰ ਰਹੇ ਹੋ, ਮੈਂ ਕੈਮਰੇ ਤੇ ਦੱਸਣਾ ਨਹੀਂ ਚਾਹੁੰਦਾ, ਇਹ ਸਾਰੇ ਚੀਟਿੰਗ ਕਰ ਰਹੇ ਨੇ ਨਾ। ਤੁੱਕਾ ਲੱਗਾ, ਹਾਏ ਉਦਾਂ ਹੀ ਗਿਆ ਤਾਂ ਹੁਣ ਫਿਰ ਤੁੱਕਾ ਲੱਗਾ ਨਾ। ਤੁੱਕਾ ਕਿਉਂ ਲੱਗਾ? ਅੱਛਾ ਤੇਰੇ ਲੱਗੇ ਤੇ ਜਿਹੜੇ ਉਹ ਸੱਚੇ ਆ, ਤੇਰੇ ਤੁੱਕੇ ਲੱਗੇ। ਅੱਛਾ ਤੈਨੂੰ ਕਾਲੇ ਪੰਜ ਰੰਗ ਦੱਸੇ ਨਾ ਗਏ? ਪਤਾ ਨਹੀਂ ਤੁਹਾਨੂੰ ਜਰਮਨੀ ਦਾ ਪਤਾ, ਕਾਲੇ ਪੰਜ ਰੰਗ ਤੇ ਦੱਸੇ ਨਹੀਂ ਗਏ ਕਿਹੜੇ ਕਿਹੜੇ ਆ। ਇਸ ਰਾਉਂਡ ਦਾ ਆਖਰ ਲਾਸਟ ਸਵਾਲ ਏਵੀ ਟੀਵੀ ਦੀ ਸਕਰੀਨ ਤੇ ਹੋਏਗਾ। ਇਹਦੇ ਵਿੱਚ ਤੁਹਾਨੂੰ ਇੱਕ ਡਿਸ਼ ਦਿਖਾਈ ਜਾਏਗੀ, ਤੁਸੀਂ ਉਸ ਡਿਸ਼ ਦੇ ਪੰਜ ਇਨਗਰੀਡੀਐਂਟਸ ਦੱਸਣੇ ਨੇ 30 ਸੈਕਿੰਡ ਦੇ ਵਿੱਚ ਵਿੱਚ। ਯਾਰ गजरेले च गाजरां, खंड, घेउ पैना, काजू भी पई है, काजू पए आ, पांच हो गए। शुक्र है। हां तुसी पहला मैं दे कंफ्यूज, मैं कंफ्यूज हो गया, मैं ओ गजरेला नहीं पढ़या, मेनू हल्का हलवा लै गए पांच पॉइंट्स और। इसे दे नाल ही ए जेड़ा राउंड है वो खत्म हो चुका है। हुण मैं इस राउंड दे पॉइंट्स दस दवां तुहानू। अर्श जी तुसी 10 पॉइंट्स ते, ओ सृष्टि जी 20 पॉइंट्स,
खूबसूरत मौके मिलेंगे तो अपने पॉइंट्स च इजाफा करने लिए। बिल्कुल। पर अगले राउंड ते बदन तो पहला एक दो सवाल लिवे तुहाडे तो तुहानू दोहां नू लोग बहुत चंगी तरह जानते हैं ना, बट तुहाडे लाइक तुसी मिले किवें या शुरुआत किवें होई एदे बारे बहुतियां नू नहीं पता। मैनू ऐ लगदा लाइक परसनली कि तुहाडा स्कूल टाइम दा प्यार है। मतलब असीं जाणदे स्कूल टाइम तो सीगे। मैनूं पता है कई गल्लां नहीं कहणियां हुंदियां बट कह भी देणियां चाहीदियां ने, बंदे ने रुकना नहीं चाहीदा। रोटी अज मतलब नहीं, रोटी भी नहीं, घर दे अंदर भी नहीं। चलो कोई गल नहीं, मैं तो अगे कहना पार्टी पूटी चलांगे। चलो ਹੁਣ ਆਪਾਂ ਕੁਐਸਚਨ ਤੇ ਆਉਂਦੇ ਹਾਂ। ਹਾਂ, ਇਹਨਾਂ ਵਿੱਚ ਸਾਡੀ ਲੜਾਈ ਇੱਥੇ ਹੀ ਕਰਾ ਦਿਓ, ਘਰ ਵਾਲੀ ਬਾਹਰ ਦੀ ਬਾਹਰ ਹੈ। ਕੁਐਸਚਨ ਆਨਸਰਸ ਨਹੀਂ ਹੋਣੇ ਫਿਰ ਸਾਡੀ ਲੜਾਈ ਚੱਲੀ ਜਾਣੀ ਫਿਰ। ਚਲੋ ਹੁਣ ਇੱਕ ਸਰਪ੍ਰਾਈਜ਼ ਟਾਸਕ ਹੈ। ਤੁਹਾਡੇ ਦੋਹਾਂ ਦੇ ਫੋਨਸ ਤੁਹਾਡੇ ਕੋਲ ਨੇ ਜੀ। ਐਦੇ ਚ ਪਹਿਲਾਂ ਤੁਸੀਂ ਆਪਸੀ ਸਹਿਮਤੀ ਨਾਲ ਦੱਸੋ ਤੁਸੀਂ ਇਹ ਟਾਸਕ ਕਰਨਾ ਚਾਹੁੰਦੇ ਹੋ ਕਿ ਨਹੀਂ। ਪਹਿਲਾਂ ਸਾਨੂੰ ਦੱਸੋ ਨਾ ਟਾਸਕ ਹੈ ਕਿ ਫਿਰ ਇਹ ਬਾਅਦ ਦੀ ਗੱਲ ਹੈ। ਹੋ ਸਕਦਾ ਮੈਂ ਭੱਜ ਜਾਵਾਂ ਜਾਂ ਦੱਸੂਗੇ। ਨਹੀਂ, ਕਰ ਲਾਂਗੇ। ਇਹ ਟਾਸਕ ਕੰਪਲੀਟ ਕਰਨ ਤੇ ਤੁਹਾਨੂੰ 30 ਪੁਆਇੰਟਸ ਮਿਲਣਗੇ। ਓਕੇ, ਤੇ ਉਹ ਵੀ ਦੋਨਾਂ ਚ ਕੋਈ ਇੱਕ ਹੀ ਲੈ ਸਕਦਾ ਹੈ। ਓਕੇ, ਤੇ ਇਹ ਵੀ ਟਾਈਮ ਲਿਮਿਟਿਡ ਹੈ। ਠੀਕ ਹੈ, ਇਹਦੇ ਚ ਵੀ ਤੁਹਾਨੂੰ 30 ਸੈਕਿੰਡਸ ਦਾ ਟਾਈਮ ਮਿਲੂਗਾ। ਤੁਸੀਂ ਆਪਣੇ ਕਿਸੇ ਵੀ ਫੈਮਿਲੀ ਜਾਂ ਫਰੈਂਡ ਨੂੰ ਕਾਲ ਕਰਨੀ ਹੈ ਤੇ ਉਹਨਾਂ ਦੇ ਮੂੰਹੋਂ ਟਾਈਮ ਟਾਈਮ ਦੀ ਗੱਲ ਬੁਲਵਾਉਣਾ ਹੈ। ਆਪਣੇ ਆਪਣੇ ਕਿ ਕਿਸੇ ਹੋਰ ਆਪਣੇ ਕਿਸੇ ਨੂੰ ਵੀ ਇਹਨਾਂ ਦੇ ਕਿਸੇ ਨੂੰ ਵੀ ਤੁਹਾਡਾ ਟਾਈਮ ਸ਼ੁਰੂ ਹੁੰਦਾ ਹੈ ਨਾ। ਜਿੰਨੇ ਕੰਟੈਕਟ ਸਾਰਿਆਂ ਨੂੰ ਕਹਿ ਦਵਾਂ ਸਪੀਕਰ ਤੇ ਸਪੀਕਰ ਤੇ ਸਪੀਕਰ ਤੇ ਕਹਿਣਾ। ਹਾਂ ਹਾਂ, ਸਪੀਕਰ ਤੇ ਕਹਿਣਾ। ਫੋਨ ਤੇ ਚੁੱਕ ਲਵੇ, ਫੋਨ ਨਹੀਂ ਚੁੱਕਦੇ ਯਾਰ। ਫੋਨ ਫੇਰ ਕਿੰਨਾ ਲੱਗ ਗਿਆ। ਟਾਈਮਰ ਚੱਲ ਰਿਹਾ, ਟਾਈਮਰ ਚੱਲ ਰਿਹਾ। ਹੈਲੋ, ਬੋਲੋ। ਟਾਈਮ ਟਾਈਮ ਦੀ ਗੱਲ ਬੋਲੋ। ਕਿਹੜੀ ਟਾਈਮ ਲਾਈਨ ਜੀ? ਟਾਈਮ ਟਾਈਮ ਦੀ ਗੱਲ ਬੋਲੋ। ਆ ਚੰਗਾ ਬਾਈ मेरे खत्म अगे अगले राउंड वाल। ਇਹ ਹੈਗਾ ਬੇਸਿਕਲੀ ਪੋਲੀਵੁੱਡ ਰਾਉਂਡ ਤੇ ਇਹਦੇ ਚ ਵੀ 8 ਸਵਾਲ ਨੇ। ਇਹਦੇ ਚ ਹਰ ਸਹੀ ਜਵਾਬ ਤੇ ਤੁਹਾਨੂੰ 10 ਪੁਆਇੰਟਸ ਮਿਲਣਗੇ। ਪੋਲੀਵੁੱਡ ਕੁਇਜ਼ ਦਾ ਪਹਿਲਾ ਸਵਾਲ। ਵੇ ਮੈਨੂੰ ਤੇਰਾ ਪਿਆਰ ਚਾਹੀਦਾ, ਰੱਖ ਦੌਲਤਾਂ ਤੇਰੀਆਂ ਤੇਰੇ ਕੋਲ। ਲਿਰਿਕਸ ਕਿਸ ਸੌਂਗ ਦੇ ਨੇ? ਤੁਹਾਡੇ ਆਪਸ਼ਨਸ ਨੇ, ਲਿਰਿਕਸ ਦੁਬਾਰੇ ਦੱਸਣ ਤਾਂ ਨਹੀਂ। ਨਹੀਂ ਨਹੀਂ, ਆਪਸ਼ਨਸ ਨੇ ਕਬੂਲ ਹੈ, ਤੇਰੀ ਖਾਮੀਆਂ ਜਾਂ ਕੌਣ ਹੋਏਗਾ। ਪਰ ਗਾਣਾ ਤੁਸੀਂ ਮੈਨੂੰ ਲਾ ਪੰਜਾਬੀ ਪੁੱਛਿਆ ਹੈ ਤੇ ਸੈਡ ਸੌਂਗ ਹੈ ਨਾ ਜਿਹੜਾ ਆਪਾਂ ਸੁਣਦੇ ਨਹੀਂ ਹੈਗੇ। ਮੈਂ ਤਾਂ ਉਦਾਂ ਮੈਂ ਸਾਰੇ ਨਹੀਂ ਸੁਣਦਾ। ਮੈਨੂੰ ਤੇਰਾ ਪਿਆਰ ਚਾਹੀਦਾ। ਓਏ ਹੋਏ ਹੋਏ, ਮੈਂ ਕਹਿੰਦਾ ਗਾਣਾ ਹੀ ਰਿਕਾਰਡ ਕਰ ਲਈਏ ਕਿਹਨਾਂ ਦਾ। ਤੇਰੇ ਕੋਲ ਇਹ ਸੌਂਗ ਦਾ ਟਾਈਟਲ ਕੀ ਹੈ ਬੇਸਿਕਲੀ? ਆਪਸ਼ਨ ਦੱਸੋ। ਆਪਸ਼ਨਸ ਨੇ ਕਬੂਲ ਹੈ, ਤੇਰੀ ਖਾਮੀਆਂ ਜਾਂ ਕੌਣ ਹੋਏਗਾ। ਕਬੂਲ। ਕੌਣ ਹੋਏਗਾ? जगदीप सिद्धू ने पहला किसनू अप्रोच किया? तुहाडे ऑप्शन्स ने दिलजीत दोसांझ, जिमी शेरगिल या अमरिंदर गिल। अमरिंदर गिल। बिल्कुल सही जवाब। चलो तुक्का ही लगा।
ਮੈਂ ਪਹਿਲੀ ਕਹਤਾ ਸੀ ਸਾਡੇ ਸਾਰੇ ਕੋ ਜਿੰਨੇ ਇੱਕ ਦੋ ਸਹੀ ਆ ਸਾਰੇ ਤੁੱਕੇ ਹੀ ਆ ਜੀ ਤੁਹਾਡੇ ਸਹੀ ਆ ਤੀਰ ਮਾਰਿਆ ਉਹ ਗੱਲ ਵੱਖਰੀ ਨਿਸ਼ਾਨੇ ਤੇ ਲੱਗ ਗਿਆ ਇੰਨੀਆਂ ਲਾਈਟਾਂ ਨਹੀਂ ਰਹਿ ਕਿੱਥੇ ਸੀਗਾ ਇੱਥੇ ਮੈਨੂੰ ਦਿਖਾਇਓ ਪਹਿਲਾਂ ਤਾਂ ਚਲੋ ਅਗਲਾ ਸਵਾਲ ਜੀ ਰੱਬ ਦਾ ਰੇਡੀਓ ਮੂਵੀ ਦਾ ਟਾਈਟਲ ਟਰੈਕ ਕਿਹਨੇ ਗਾਇਆ ਤੁਹਾਡੇ ਆਪਸ਼ਨਸ ਨੇ ਰਣਜੀਤ ਬਾਵਾ ਤਰਸੇਮ ਜੱਸੜ ਜਾਂ ਸ਼ੈਰੀ ਮਾਨ ਤਰਸੇਮ ਜੱਸੜ ਮੇਰਾ ਬਜ਼ਰ ਨਹੀਂ ਕਰ ਰਿਹਾ ਗਲਤ ਜਵਾਬ ਹਾਂਜੀ ਰਣਜੀਤ ਬਾਵਾ अगला सवाल सोनम बाजवा ने इन्हों केड़ी बॉलीवुड मूवी च एक्ट किया ऑप्शंस ने बाला बेफिक्रे या अतरंगी रे सवाल है क्योंकि दूजिया दो देखिया तो मैं नहीं मिला सोनम बाजवा के बाला चे शायद बिल्कुल सही जवाब एक्सप्लेन भी किया नाल में देख लो हां स्वस्ती दा करैक्टर सीगा बिल्कुल सही जवाब देगे हां नहीं है उनां नु नॉलेज काम मेनू नहीं पता है उनां नु नॉलेज अंडरएस्टिमेट कर रहे सीगे तुसी हद हो गई यार चलो कोई गल नहीं अगला सवाल टीवी दी स्क्रीन ते होएगा एदे च तुहानू इक अल्फाबेट दिखाया जाऊगा उस अल्फाबेट तो शुरू होण वालियां पंज पंजाबी फिल्मां तुसी दसणियां ने 30 सेकंड दे विच चलो ते तुहाडा अल्फाबेट है सी बजर दबणे नाल दी नाल हां जी ते तुसी कोई ना चेते आऊगी पंज दे तुहाडा टाइमर शुरू हो चुका है सी तो पंज दे सी यार नहीं पहले उन्होंने दस बजर दबया है पंजाबी मूवी हां जी कल्ली पंजाबी हां जी टाइमर शुरू हो चुका है टाइमर शुरू हो चुका है चन्नो नहीं आई ਇਹਨੇ ਤਰਲੇ ਦਾ ਤੇ ਮੇਰੇ ਤੋਂ ਮੰਗਦੇ ਨਹੀਂ ਮੈਂ ਦੇ ਦੇਣਾ ਹੈ ਤੁਸੀਂ ਫੇਰ ਹੀ ਦੇਣਾ ਹੈ ਚੱਲ ਕੋਈ ਚਲੇ ਸਰਪ੍ਰਾਈਜ਼ ਰੱਖੂਗੀ ਮੈਂ ਆਲਰਾਈਟ ਕਿ ਅਸੀਂ ਬਾਅਦ ਚ ਰਿਵੀਲ ਕਰਾਂਗੇ ਕਿ ਤੁਹਾਨੂੰ ਮਿਲਣਗੇ ਕਿ ਨਹੀਂ ਇਸੇ ਦੇ ਨਾਲ ਹੀ ਆਪਾਂ ਵਧਦੇ ਅਗਲੇ ਸਵਾਲ ਦੇ ਵੱਲ ਬਟ ਨਾਈਸ ਬਹੁਤ ਵਧੀਆ ਤੁਸੀਂ ਕਹਿ ਰਹੇ ਹੋ ਬਹੁਤ ਜ਼ਿਆਦਾ ਵਧੀਆ 1 2 3 ਬਹੁਤ ਵਧੀਆ ਯਾਰ ਤੁਸੀਂ ਵੀ ਬਸ ਦੱਬ ਕੇ ਨਹੀਂ ਖੜੇ ਹੋ ਸੋਚ ਰਹੇ ਹੋ ਵਧੀਆ ਯਾਰ ਉਹ ਵੱਖਰੀ ਮੂਵੀ ਹੈ ਹਾਂ ਵੀ ਵੱਖਰੀ ਹੈ ਸਾਈਡ ਦੇਖਿਆ ਸਾਰਿਆਂ ਨੇ ਦੇਖਿਆ ਨਾ ਕਿੱਦਾਂ ਲੈ ਰਿਹਾ ਸਾਈਡ 1 2 3 ਬਹੁਤ ਵਧੀਆ ਚਲੋ ਅੱਗੇ ਤਿੰਨ ਹੁੰਦੀਆਂ ਤਾਂ ਮੈਂ ਜਿੱਤ ਗਈ अगला सवाल तरसेम जसर दे केड़े सॉन्ग दा म्यूजिक पावतारिया वालों बनाया गया सी ए भी तुक्के दा सवाल है ते ऑप्शन सी गलवकड़ी तेरा तेरा या कजला तेरा तेरा गला जवाब गलवकड़ी गला जवाब सही जवाब है कजला जी दे च वामिका गाबी जी ने चलो गाना कजला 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 हां खांदे विच तां बिल्कुल ठीक ने वो आपा दोने गलत हां चलो हुण वधदे आ अगले सवाल पर जेड़ा की टीवी दी स्क्रीन ते होगा एदे विच तुहानू एक आर्टिस्ट दी फोटो दिखाई जाएगी तुसी उस आर्टिस्ट दीयां पांच फिल्मां गिनौणियां ने विद इन 30 सेकंड मैं इथे डेरा डालनी आ तुसी मेरे सारे नंबर ले लो ओके आ टीवी वाले सारे मेरे नंबर खराब कर दे ओहो चलो हुण इना दी इंडस्ट्री देख लो फिर कहंदे खराब करते मैं ते बेचारा शरीफ जिहा बंदा ना मैं कदे टीवी देखिया फिर भी मैं तुक्के तक्के दे लाके करी मैंने तो पता ही नहीं टीवी हुंदा की है मैं ते कदी टीवी देखी ही नहीं क्वेश्चन आ देखो टाइम टाइम दी गल ते दिखा रहे हां सी पूरा बड़ा टीवी क्या बात है बहुत बढ़िया ते जेड़े आर्टिस्ट ने ओने रंजीत बजर दब के जवाब देना है तुसी ओदा ही दब जवाब जवाब नहीं पता नहीं नहीं बजर दसना पैना तनु पांच फिल्मा हां रंजीत बाबा दीयां पांच फिल्मा तो यार बहुत ज्यादा यार याद नहीं नाम नहीं पता यार हुण रीसेंटली मैं देखण वी इक्को मूवी देख के आया बाबा जी दी अपनी तरसेम जसड़ दे नाल मैनूं नाम नहीं खाओ पीओ ऐश करो हां आई नहीं सुना सकदा हां
आओ पियो ऐश करो बजर मैं वैसे जवाब मेरा सी मैं ही दसी मूवी भी आदा इदा ठीक है यार ना करो बाबा जी दी मिट्टी दा बाबा एक इन्हों की मूवी हो सही आई थिंक सॉन्ग्स मिट्टी दा बाबा इन्हों की मूवी हैगी है नहीं बिल्कुल नहीं हैगी है मूवी नहीं हैगी नहीं हैगी नहीं हैगी खत्म हो ਵਧਾਈਆਂ ਜੀ ਵਧਾਈਆਂ ਵੇਖ ਬਰਾਤਾਂ ਚੱਲੀਆਂ ਬੜੇ ਟਫ ਨਾਮ ਆ ਇਦਾਂ ਦੇ ਨਾਮ ਮੈਨੂੰ ਯਾਦ ਨਹੀਂ ਆ ਸਾਡੇ ਦੇਖੀ ਨਹੀਂ ਤੁਸੀਂ ਪਹਿਲਾਂ ਤਾਂ ਜਾ ਕੇ ਫਿਲਮਾਂ ਦੇਖਿਓ ਤੁਹਾਡੀ ਵੀ ਰਿਸਪੌਂਸਿਬਿਲਟੀ ਹੈ ਬਣਦੀ ਹੈ ਤੁਹਾਡੀ ਵੀ ਜਾ ਕੇ ਦੇਖਿਓ ਇਹ ਓਕੇ ਇਸੇ ਦੇ ਨਾਲ ਹੀ ਇਹ ਰਾਉਂਡ ਵੀ ਖਤਮ ਹੁੰਦਾ ਹੈ ਹਾਂਜੀ ਤੇ ਜਿਹੜੇ ਸਾਡੇ ਪੁਆਇੰਟਸ ਨੇ ਹਾਂਜੀ ਉਹ ਦੱਸਣ ਤੋਂ ਪਹਿਲਾਂ ਮੈਂ ਤੁਹਾਡੇ ਦੋਹਾਂ ਤੋਂ ਇੱਕ ਇੱਕ ਸਵਾਲ ਪੁੱਛਣਾ ਚਾਹਾਂਗੀ ਓਕੇ ਜਿਵੇਂ ਕਿ ਤੁਹਾਡੇ ਦੋਹਾਂ ਲਈ ਪਿਆਰ ਦੀ ਡੈਫੀਨੇਸ਼ਨ ਕੀ ਹੈ ਲਾਈਕ ਜੇ ਮੈਂ ਦੱਸਾਂ ਤਾਂ ਮੈਨੂੰ ਐਂ ਲੱਗਦਾ ਕਿ ਪਿਆਰ ਆਜ਼ਾਦੀ ਹੈ ਹਨਾ ਕਿ ਤੁਸੀਂ ਆਜ਼ਾਦ ਮਹਿਸੂਸ ਕਰਦੇ ਹੋ ਤੁਸੀਂ ਵਾਰੀ ਵਾਰੀ ਦੱਸੋ ਪਹਿਲਾਂ ਸ੍ਰਿਸ਼ਟੀ ਜੀ ਤੁਸੀਂ ਕਿ ਤੁਹਾਡੇ ਲਈ ਪਿਆਰ ਕੀ ਹੈ ਮੈਨੂੰ ਐਂ ਲੱਗਦਾ ਪਿਆਰ ਇਹ ਨਹੀਂ ਵੀ ਬਸ ਆਈ ਲਵ ਯੂ ਜਾਂ ਉਹ ਹੈਪੀ ਮੂਮੈਂਟਸ ਨਹੀਂ ਜਿਹੜੇ ਮਾੜੇ ਟਾਈਮ 'ਚ ਲੜਾਈ ਝਗੜੇ 'ਚ ਜਾਂ ਡਿਸਪਿਊਟ 'ਚ ਵੀ ਤੁਸੀਂ ਲੜ ਝਗੜ ਕੇ ਵੀ ਤੁਸੀਂ ਨਾਲ ਰਹਿੰਦੇ ਹੋ ਤੁਸੀਂ ਹੁਣ ਲੜਾਈ ਹੋ ਜੇ ਤੁਸੀਂ ਸੋਚੋ ਠੀਕ ਆ ਲੜ ਲਏ ਕਲੇਸ਼ ਹੋ ਗਿਆ ਕੁਛ ਵੀ ਹੋ ਗਿਆ ਬਟ ਸਟਿਲ ਮੈਂ ਇਸ ਬੰਦੇ ਨਾਲ ਆਪਣੀ ਲਾਈਫ ਕੰਟੀਨਿਊ ਕਰ ਸਕਦਾ ਉਹ ਹੈ ਤੁਹਾਡੇ ਲਈ ਪਿਆਰ ਕੀ ਹੈ ਪਿਆਰ ਸਭ ਤੋਂ ਪਹਿਲਾਂ ਨਾ ਮੇਰੇ ਹਿਸਾਬ ਨਾਲ ਤਾਂ ਜਿਹੜਾ ਆਪਾਂ ਨੂੰ ਨਾ ਜਿੱਦਾਂ ਅੱਜ ਕੱਲ੍ਹ ਚੱਲਦਾ ਹੈ ਨਾ ਵੀ ਲੜਾਈਆਂ ਝਗੜੇ ਅੱਜ ਇੱਧਰ ਕੱਲ੍ਹ ਉੱਧਰ ਹੈ ਨਾ ਇਹ ਚੀਜ਼ ਤਾਂ ਸਭ ਤੋਂ ਪਹਿਲਾਂ ਪਿਆਰ ਦੇ ਵਿੱਚ ਆਉਂਦੀ ਨਹੀਂ ਬਿਲਕੁਲ ਹੀ ਨਹੀਂ ਆਉਂਦੀ ਪਿਆਰ ਸਭ ਤੋਂ ਵੱਡੀ ਗੱਲ ਆ ਪਿਆਰ ਸਿਰਫ ਇੱਕ ਇਹ ਪਿਆਰ ਨਹੀਂ ਹੁੰਦਾ ਵੀ ਇੱਕ ਕੁੜੀ ਮੁੰਡੇ ਦਾ ਰਿਲੇਸ਼ਨ ਉਹ ਪਿਆਰ ਤੁਹਾਡੀ ਫੈਮਿਲੀ ਨਾਲ ਵੀ ਤੁਹਾਨੂੰ ਇੱਕ ਦੂਜੇ ਦੀ ਸਪੋਰਟ ਕਰਨੀ ਚਾਹੀਦੀ ਆ ਹਰ ਟਾਈਮ 'ਚ ਮਾੜੇ 'ਚ ਵੀ ਚੰਗੇ 'ਚ ਵੀ ਭਾਵੇਂ ਬੰਦਾ ਜਿੰਨਾ ਮਰਜ਼ੀ ਮੁਸ਼ਕਲ ਥੱਲੇ ਵੀ ਚੱਲ ਜਾਵੇ ਨਾ ਜੇ ਤੁਸੀਂ ਉਹਦੇ ਬੰਦੇ ਨਾਲ ਖੜ ਸਕਦੇ ਆ ਉਹ ਪਿਆਰ ਆ ਉੱਦਾਂ ਪਿਓ ਜਿਹੜੇ ਫੋਨਾਂ 'ਤੇ ਪਿਆਰ ਉਹ ਪਿਆਰ ਮੈਂ ਉਹਨੂੰ ਕਰਦਾ ਸਾਡੇ 'ਚ ਇੱਕ ਤੁਹਾਨੂੰ ਗੱਲ ਦੱਸਦਾ ਸਾਨੂੰ 7 ਸਾਲ ਦੇ ਰਿਲੇਸ਼ਨ 'ਚ ਹਰ ਇੱਕ ਦੀ ਲੜਾਈ ਹੁੰਦੀ ਹੈ ਨਾ ਬਟ ਸਾਡਾ ਇੱਕ ਸ਼ੁਰੂ ਤੋਂ ਅਸੂਲ ਰਿਹਾ ਸਾਡੀ ਜਿੰਨੀ ਮਰਜ਼ੀ ਲੜਾਈ ਹੋਵੇ ਅਸੀਂ ਇੱਦਾਂ ਕਦੇ ਨਹੀਂ ਕੀਤਾ ਵੀ ਅਸੀਂ ਗੱਲ ਨਾ ਕਰੀਏ ਮਤਲਬ ਕਿ ਸਾਡੀ ਲੜਾਈ ਹੋ ਵੀ ਗਈ ਅਸੀਂ ਸ਼ਾਮ ਤੱਕ ਆਪਣਾ ਦੁਬਾਰਾ ਇੱਕ ਦੂਜੇ ਨਾਲ ਗੱਲ ਕਰ ਲਈ ਸਾਡੀ ਕਦੀ ਵੀ ਲੜਾਈ ਅਗਲੇ ਦਿਨ ਤੱਕ ਨਹੀਂ ਹੋਈ ਕਦੇ ਵੀ ਨਹੀਂ ਬਹੁਤ ਵਧੀਆ ਗੱਲ ਆਪਾਂ ਜੋਕੇ ਉਸੇ ਦਿਨ ਤੱਕ ਨਿਬੇੜ ਕੇ ਨੱਕੀ ਕਰਦੇ ਬਿਲਕੁਲ ਹੁਣ ਵਧਦੇ ਆ ਆਪਾਂ ਨੈਕਸਟ ਰਾਉਂਡ ਦੇ ਵੱਲ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਪੁਆਇੰਟਸ ਦੱਸ ਦਵਾਂ ਹਾਂ ਅਰਸ਼ ਜੀ ਤੁਸੀਂ ਉਹ 30 ਪੁਆਇੰਟਸ ਤੇ ਓਕੇ ਤੇ ਸ੍ਰਿਸ਼ਟੀ ਜੀ ਤੁਸੀਂ 50 ਪੁਆਇੰਟਸ ਤੇ ਲੀਡ ਕਰ ਰਹੇ ਹੋ ਫਿਲਹਾਲ ਚੀਟਿੰਗ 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 ਨਹੀਂ ਨਹੀਂ ਨੋ ਪਾਰਟੀ ਨੋ ਪਾਰਟੀ ਚੀਟਿੰਗ ਹੁੰਦੀ ਨਾ ਤਾਂ ਮੈਂ ਕਿਹਾ ਸੀ 5-10 ਘਟਾ ਕੇ ਦੱਸਿਓ 20 ਨੰਬਰ ਹੋਣੇ ਸੀ ਫਿਰ ਪੰਜ ਮੇਰੇ ਆਹੋ ਆਹ 60 ਸੀਗੇ ਉਹ ਤਾਂ ਤਰਸ ਕਰ ਲਿਆ ਹੁਣ ਕਿਆ ਦੋ ਤਿੰਨ ਕੁਐਸਚਨ ਕੱਟੇ ਆ ਵਿੱਚੋਂ ਵੀ ਚੱਲ ਤੁਸੀਂ ਤੁਹਾਨੂੰ ਜਿਤਾ ਦਈਏ ਤੁਸੀਂ ਜਿਹੜਾ ਬਾਅਦ ਵਾਲਾ ਰਾਉਂਡ ਹੈ ਤੁਸੀਂ ਉਹ ਚ ਦੋ ਸਵਾਲ ਜਿਹੜੇ ਇੱਕ ਕੁਐਸਚਨ ਰੱਦ ਹੋਇਆ ਠੀਕ ਆ ਇੱਕ ਰੱਦ ਨਹੀਂ ਮੇਰੇ ਗੱਲ ਸੁਣੋ ਕਿੰਨੇ ਕੁ ਜਵਾਬ ਦਿੱਤੇ ਹੁਣ ਜਿਹੜੇ ਉਹਨਾਂ ਨੇ ਤਿੰਨ ਕੁਐਸਚਨ ਇਸੇ ਦੇ ਨਾਲ ਹੀ ਸਹੀ ਦੱਸੇ ਵੀ ਤੁਹਾਨੂੰ ਜਿਤਾਉਣਾ ਹੈ ਕੋਈ ਗੱਲ ਨਹੀਂ ਜਿਤਾਓ ਕੋਈ ਚੱਕਰ ਨਹੀਂ ਮੈਂ ਅਗਲਾ ਰਾਉਂਡ ਸ਼ੁਰੂ ਕਰ ਰਹੀ ਹਾਂ ਹਾਂ ਤੇ ਤੁਸੀਂ ਸੁਣ ਸਕਦੇ ਹੋ ਧਿਆਨ ਦੇ ਸਕਦੇ ਹੋ ਮੇਰੀ ਗੱਲ ਬਾਤ ਅਗਲਾ ਰਾਉਂਡ ਹੈ ਜੈਕਪੋਟ ਰਾਉਂਡ ਓਕੇ ਇਹਦੇ ਵਿੱਚ ਤੁਹਾਨੂੰ 4 ਸਵਾਲ ਪੁੱਛੇ ਜਾਣਗੇ ਤੇ ਹਰ ਸਹੀ ਜਵਾਬ ਤੇ ਤੁਹਾਨੂੰ 20 ਪੁਆਇੰਟਸ ਮਿਲਣਗੇ ਓਕੇ ਇਹਦੇ ਨਾਲ ਤੁਸੀਂ ਗੇਮ ਪਲਟ ਸਕਦੇ ਹੋ ਅਰਸ਼ੀ ਮੈਂ ਕਿੱਦਾਂ ਪਲਟੂ ਟੀਮ ਹੀ ਸਾਰੀ ਨਾਲ ਹੋਵੇ ਤਾਂ ਗਰੀਬ ਕਿੱਥੋਂ ਪਲਟ ਸਕਦਾ ਚਲੋ ਕੋਈ ਨਹੀਂ ਤੁਹਾਨੂੰ ਚਲੋ ਠੀਕ ਹੈ ਅਸੀਂ ਖੇਡਗੇ ਸਾਰਿਆਂ ਨੂੰ ਪੜਾਵੇ ਤੁਹਾਨੂੰ ਮੌਕਾ ਦੇ ਰਿਹਾ ਪਲਟਣ ਦਾ ਠੀਕ ਆ ਸਭ ਤੋਂ ਪਹਿਲਾਂ ਸਕਰੀਨ ਤੇ ਤੁਹਾਨੂੰ ਇੱਕ ਪਰਸਨੈਲਿਟੀ ਦੀ ਆਵਾਜ਼ ਸੁਣਾਈ ਜਾਏਗੀ ਤੁਸੀਂ ਉਹ ਆਵਾਜ਼ ਗੈਸ ਕਰਨੀ ਹੈ ਕਿ ਕਿਸ ਦੀ ਆਵਾਜ਼ ਹੈ ਉਹਦੇ ਲਈ ਵੀ ਤੁਹਾਨੂੰ 30 ਸੈਕਿੰਡਸ ਦਾ ਟਾਈਮ ਮਿਲੇਗਾ ਠੀਕ ਹੈ ਜੀ ਤੇ ਉਹ ਆਵਾਜ਼ ਹੈ ਵੀਰੇ ਮਤਲਬ ਕਹਿਣ ਦਾ ਭਾਵ ਪਹਿਲਾਂ ਦਿਲਪ੍ਰੀਤ ਆ ਯਾਰ ਬਰਾਬਰੀ ਦੇ ਪਹੁੰਚ ਗਏ ਹੋ ਤੁਸੀਂ ਹੁਣ ਇਹਦੇ ਨਾਲ ਹੀ ਉਹ ਫੇਰ ਤੁਸੀਂ ਮੈਨੂੰ ਪਿੱਛੇ ਕਰਨਾ ਹੀ ਆ ਜਿਤਾਉਣਾ ਨਹੀਂ ਇਹਨਾਂ ਨੂੰ ਨਹੀਂ ਨਹੀਂ ਇਦਾਂ ਪੁਆਇੰਟ ਪੁਆਇੰਟ ਦੇਣੇ ਆ ਜਦੋਂ ਬੰਦਾ ਹਾਰਦਾ ਹੋਵੇ ਨਾ ਉਦੋਂ ਇਦਾਂ ਮਾੜਾ ਮਾੜਾ ਡਾਊਟ ਪਾ ਲੈਣਾ ਚਾਹੀਦਾ ਲੋਕਾਂ ਨੂੰ ਵੀ ਖਰੇ ਸੱਚੀ ਵਿਚਾਰੇ ਨਾਲ ਧੋਖਾ ਹੋ ਰਿਹਾ ਚਲੋ ਅਗਲੇ ਸਵਾਲ ਬਲ ਵੱਧਦੇ ਆਪਾਂ ਇਹਦੇ ਚ ਤੁਹਾਨੂੰ ਸਕਰੀਨ ਤੇ ਇੱਕ ਸੌਂਗ ਦਾ ਸਕਰੀਨਸ਼ਾਟ ਦਿਖਾਇਆ ਜਾਏਗਾ ਤੁਸੀਂ ਉਹੀ ਹੈ ਸੇਮ ਰੂਲ ਸਕਰੀਨ ਸ਼ਾਟ ਦੇਖ ਕੇ ਤੁਸੀਂ ਸੌਂਗ ਗੈਸ ਕਰਨਾ ਕਿ ਕਿਹੜਾ ਸੌਂਗ ਹੈ ਓਕੇ ਤੁਹਾਨੂੰ 30 ਸੈਕਿੰਡਸ ਦਾ ਟਾਈਮ ਮਿਲੇਗਾ ਤੇ ਉਹ ਸੌਂਗ ਹੈ ਸਭ ਤੋਂ ਪਹਿਲਾਂ ਜਿਪਸੀ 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 ਯਾਰ ਮੈਂ ਨਹੀਂ ਹੁੰਦਾ ਯਾਰ ਬੇਟਾ ਸਹੀ ਜਵਾਬ 70 ਪੁਆਇੰਟਸ ਚਲੋ
ਤੇ ਭੇਜ ਦਿਆ ਕਰੇ ਹਾਰ ਤੇ ਗਈ ਹੁਣ ਹੈਨਾ ਮੈਂ ਚੰਗਾ ਜਾਂਦੀ ਆ ਯਾਰ ਆਪੇ ਖੇਡੀ ਚੱਲੋ ਮੈਂ ਜਾ ਹਲੇ ਹੈਗੇ ਤੁਹਾਡੇ ਕੋਲ ਬਰਾਬਰੀ ਤੇ ਪਹੁੰਚਣ ਦਾ ਹੋਰ ਦੋ ਮੌਕੇ ਹੈਗੇ ਨੇ ਇੱਕ ਤੇ ਮੇਰਾ ਬਜ਼ਰ ਅੜਦਾ ਵਾ ਉਹ ਜਦੋਂ ਬੰਦਾ ਹਾਰਦਾ ਹੋਵੇ ਨਾ ਪਹਿਲਾਂ ਜਦੋਂ 50 ਪੁਆਇੰਟ ਦੇ ਉਦੋਂ ਨਹੀਂ ਆਇਆ ਉਦੋਂ ਨਹੀਂ ਅੜਿਆ ਹੁਣ ਆੜਨ ਲੱਗ ਗਿਆ ਦੇਖਦੇ ਤੁਸੀਂ ਪਹਿਲਾਂ ਨਹੀਂ ਅੜਿਆ ਹੁਣ ਆੜਨ ਲੱਗ ਗਿਆ ਕੀ ਬਾਤ ਯਾ ਸੱਚੀ ਅੜਿਆ ਪਿਛਲੇ 3-4 ਦਿਨ ਹਾਂਜੀ ਹਾਂਜੀ ਬਿਲਕੁਲ ਚੇਂਜ ਕਰਦੀ ਮੈਮ ਤੁਹਾਨੂੰ ਇੱਥੇ ਦੇਖਦੀ ਹਾਂ ਹਾਰਦਾ ਹੋਇਆ ਬੰਦਾ ਕਈ ਐਕਸਕਿਊਜ਼ ਦਿੰਦਾ ਹੁੰਦਾ ਨਾ ਚਲੋ ਅਗਲਾ ਸਵਾਲ ਇਹਦੇ ਵਿੱਚ ਤੁਹਾਨੂੰ ਇੱਕ ਮੂਵੀ ਦਾ ਨਾਮ ਬੇਸਿਕਲੀ ਉਲਟ ਪੁਲਟ ਕਰਕੇ ਦਿਖਾਇਆ ਜਾਏਗਾ ਸਕ੍ਰੈਂਬਲ ਕੀਤਾ ਹੋਇਆ ਤੁਸੀਂ ਉਹ ਮੂਵੀ ਗੈਸ ਕਰਨੀ ਹੈ ਕਿ ਕਿਹੜੀ ਮੂਵੀ ਹੈ ਜਿੱਤ ਜੂਗੀ ਮੂਵੀ ਉਹਦੇ ਲਈ ਵੀ ਤੁਹਾਨੂੰ 30 ਸੈਕਿੰਡਸ ਦਾ ਟਾਈਮ ਮਿਲੇਗਾ ਤੇ ਤੁਹਾਡੀ ਉਹ ਮੂਵੀ ਹੈ ਹਾਂਜੀ ਮੁਕਲਾਵਾ ਬਿਲਕੁਲ ਸਹੀ ਜਵਾਬ ਮੈਂ ਪਹਿਲਾਂ ਹੀ ਕਿਹਾ ਸੀ ਨਾ ਇਸ ਚੀਜ਼ ਜਿੱਤ ਜੂਗੀ ਤੇ ਇਸੇ ਦੇ ਨਾਲ ਹੀ ਤੁਸੀਂ ਬਰਾਬਰ ਹੋ ਗਏ ਹੋ म्यूजिक सुनाया जाएगा म्यूजिक सुन के गैस करना है ਤੁਹਾਨੂੰ ਉਹੀ 30 ਸੈਕਿੰਡਸ ਦਾ ਟਾਈਮ ਮਿਲੇਗਾ ਮੈਂ ਟਾਈਮਰ ਤਿਆਰ ਕਰ ਲਾਂ ਪਹਿਲੇ ਤੇ ਤੁਹਾਡਾ ਉਹ 뮤직 ਹੈ ਪਿਆਰ ਤੇਰਾ ਬੱਚਿਆਂ ਵਰਗਾ ਹੈ ਬਿਲਕੁਲ ਸਹੀ ਜਵਾਬ ਪ੍ਰਭ ਕੇ ਬਣਾਣਾ ਬਿਲਕੁਲ ਸਹੀ ਜਵਾਬ ਬਿਲਕੁਲ ਸਹੀ ਜਵਾਬ ਤੇ ਇਸੇ ਦੇ ਨਾਲ ਹੀ ਚੀਟਿੰਗ ਕਰ ਰਹੇ ਤੁਸੀਂ ਹਲੇ ਮੈਂ ਇਹ ਗੇਮ ਖਤਮ ਨਹੀਂ ਕਰਨੀ ਪੁਆਇੰਟਸ ਤਾਂ ਤੁਹਾਨੂੰ ਪਤਾ ਹੀ ਨੇ ਉਹ ਤੋਂ ਪਹਿਲਾਂ ਇੱਕ ਤੁਹਾਡੇ ਆਪਸੀ ਸਵਾਲ ਜਵਾਬ ਨੇ ਜਿਹੜੇ ਕਿ ਤੁਸੀਂ ਤੁਹਾਡੇ ਦੋਹਾਂ ਲਈ ਨੇ ਆ ਜਾਓ ਇਹ ਹੈ ਹੂ ਨੋਸ ਹੂ ਬੈਟਰ ਇਹਦੇ ਵਿੱਚ ਮੈਂ ਇੱਕ ਜਣੇ ਤੋਂ ਸਵਾਲ ਪੁੱਛੂੰਗੀ ਤੇ ਦੂਸਰੇ ਨੇ ਕਨਫਰਮ ਕਰਨਾ ਹੈ ਕਿ ਇਹ ਜਵਾਬ ਸਹੀ ਹੈ ਜਾਂ ਨਹੀਂ ਮੈਂ ਤਾਂ ਸਾਰੇ ਗਲਤੀ ਕਹੂੰਗਾ ਚਲੋ ਚਲੋ ਪਹਿਲਾ ਸਵਾਲ ਤੁਹਾਡੇ ਲਈ ਅਰਸ਼ ਜੀ ਸ੍ਰਿਸ਼ਟੀ ਮਾਨ ਦਾ ਡੈਬਿਊ Song ਕਿਹੜਾ ਸੀ ਸਿੰਗਰ ਦਾ ਸਤਵਾ ਸੁਦੇਸ਼ ਕੁਮਾਰੀ ਦਾ ਸੀ ਓ ਹਾਂ ਪਰ ਮੈਨੂੰ ਉਹਦਾ ਸੁਦੇਸ਼ ਕੁਮਾਰੀ ਦਾ ਪਤਾ ਨਾਮ ਨਹੀਂ ਪਤਾ ਉਹਦਾ ਇਹਨਾਂ ਨੂੰ ਨਹੀਂ ਕੁਝ ਪਤਾ ਹੁੰਦਾ ਇਹਨਾਂ ਨੂੰ ਮੈਂ ਪਲੀਜ਼ ਕਿਹੜਾ ਅੱਜ ਦੱਸੂਗੀ ਨਾ ਮੈਂ ਅੱਜ ਆ ਗਈ ਤਾਂ ਇਹਨਾਂ ਨੂੰ ਕੱਲ ਸਵੇਰੇ ਭੁੱਲ ਜਾਣਾ ਓ ਜਸਟ ਜੱਟ ਓ ਆ ਯਾਦ ਵੀ ਸੀਗਾ ਯਾਰ ਹੁਣ ਅਗਲਾ ਸਵਾਲ ਤੁਹਾਡੇ ਲਈ ਹੈ ਅਰਸ਼ ਜੀ ਨੇ ਲੇਟੈਸਟ ਕਿਹੜੀ ਸੀਰੀਜ਼ ਦੇਖੀ ਹੈ ਜਾਂ ਮੂਵੀ ਉਹਨੇ ਕੀ ਦੱਸਣਾ ਜੇ ਮੈਨੂੰ ਨਹੀਂ ਪਤਾ ਓਏ ਯਾਰ ਜਿਹੜੀ ਵੀ ਦੇਖੀ ਲਾਸਟ ਇੱਕ ਮਿੰਟ ਹਾਂ ਮੈਨੂੰ ਪਤਾ ਪਰ ਮੈਂ ਤਾਂ ਚਣੀ ਨਹੀਂ जवाब कैमरे देना नहीं चाहता मेनू बारबी मूवी दिखा के लेके मैं सोचिया घरे बह के इन्होंने केड़ी देखी है हुण अगला सवाल तुहाडे तों सृष्टि ने लास्ट चीज इंस्टा इंस्टा ते की पोस्ट की थी इंस्टा ते रील पोस्ट की थी केड़ी सॉन्ग ਦਾ ਨਹੀਂ ਪਤਾ ਮੈਨੂੰ ਰੀਲ ਸੌਂਗ ਨਹੀਂ ਉਹਦਾ ਕਿਹੜੀ ਹੈ ਗਾਣੇ ਦੀ ਹੈ ਕਿ ਮੇਰੀ ਆਪਣੀ ਪਰਸਨਲ ਨਹੀਂ ਆਪਣੀ ਪਰਸਨਲ ਆ ਉਦਾਂ ਹੀ ਬਣਾਈ ਸੀ ਕਿਦਾਂ ਉਹ ਮਿਰਜ਼ਾਪੁਰ ਦੀ ਸੀ ਬਟ ਮੈਨੂੰ ਪਤਾ ਆ ਤਾਂ ਦੇਖ ਲਓ ਇਹ ਬਣਦਾ ਪੁਆਇੰਟ ਕਿਹੜੀ ਰੀਲ ਪੋਸਟ ਕੀਤੀ ਗਾਣੇ ਦੀ ਰੀਲ ਮਿਰਜ਼ਾਪੁਰ ਦੀ ਜਿਹੜਾ ਮੇਰਾ ਹੁਣ ਮਿਰਜ਼ਾ ਹਾਂ ਯੈਸ ਤੇ ਮੈਂ ਦੱਸਿਆ ਨਹੀਂ ਦੱਸਿਆ ਮਿਰਜ਼ਾਪੁਰ ਨਹੀਂ ਮਿਰਜ਼ਾ 2.0 ਬ్రో ਮਿਰਜ਼ਾ ਸੇਮ ਹੀ ਥਿੰਕ ਨਾ ਮਿਰਜ਼ਾ ਮਿਰਜ਼ਾ ਦੈਟਸ ਇਟ ਅਗਲਾ ਅਰਸ਼ ਨੇ ਲੇਟੈਸਟ ਸ਼ਾਪਿੰਗ ਕਿਸ ਚੀਜ਼ ਦੀ ਕੀਤੀ ਹੈ ਫਲੈਟ ਦੀ ਨਾ ਸ਼ਾਪਿੰਗ ਨਹੀਂ ਹੋਈ ਯਾਰ ਸ਼ਾਪਿੰਗ ਹੁੰਦੀ ਹੈ ਨਹੀਂ ਜਿੱਥੇ ਪੈਸੇ ਖਰਚੂ ਜੀ ਜੀ ਹੁਣ ਤੁਸੀਂ ਦੇਖ ਰਹੇ ਸਾਰੇ ਗੱਡੀ ਦੀ ਨਹੀਂ ਅਲੋਏ ਵੀਲ ਨਹੀਂ ਟਾਇਰ ਨਹੀਂ ਕੱਪੜੇ ਨਹੀਂ ਫਿਰ ਨਹੀਂ ਮੈਨੂੰ ਪਤਾ ਲਗੇਜ ਬੈਗ ਮੈਂ ਹੀ ਆਰਡਰ ਕੀਤਾ ਯਾਰ ਉਹ ਹੱਥ ਆਰਡਰ ਵੀ ਨਹੀਂ ਕੀਤਾ ਪਰ ਆਇਆ ਨਹੀਂ ਹਲੇ ਪਹਿਲੇ ਨਹੀਂ ਸ਼ਾਪਿੰਗ ਤਾਂ ਕੀਤੀ ਹੋਈ ਹੈ ਨਾ ਸ਼ਾਪ ਖਰੀਦਿਆ ਨਾ ਲਿਆ ਮੈਂ ਖਰੀਦਿਆ ਓਏ ਹੁਣ ਚੀਟਿੰਗ ਨਹੀਂ ਕਰਨੀ ਇਹ ਗਲਤ ਜੇ ਮੇਰੇ ਫੋਨ ਤੋਂ ਆਰਡਰ ਹੋਇਆ ਮਤਲਬ ਮੈਂ ਕੀਤਾ ਨਹੀਂ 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 ਮੇਰਾ ਆਰਡਰ ਸੀਗਾ ਫਿਰ ਜਿਹਦੇ ਮਰਜ਼ੀ ਫੋਨ ਤੋਂ ਹਾਂ ਇਧਰ ਜਾਵੇ ਇਧਰ ਜਾਵੇ ਮੇਰੇ ਫੋਨ ਚ ਚੀਟਿੰਗ ਨਾ ਕਰੋ ਚੀਟਿੰਗ ਨਾ ਕਰੋ ਰੋਣਾ ਨਹੀਂ ਬੱਚੋ ਬੱਚੋ ਰੋਣਾ ਨਹੀਂ ਅਗਲਾ ਸਵਾਲ ਗਲਤ ਹੈ ਠੀਕ ਹੈ ਹਾਂ ਤਾਂ ਇਹ ਤੁਹਾਡੇ ਆਪਸੀ ਸਹਿਮਤੀ ਹੈ ਤਾਂ ਨਹੀਂ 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 ਗਲਤ ਹੈ ਕਿ ਗਲਤ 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 ਅਗਲਾ ਸਵਾਲ ਹਾਂ ਸ੍ਰਿਸ਼ਟੀ ਦਾ ਲਾਸਟ ਸ਼ੂਟ ਕਿਹਦੇ ਆਰਟਿਸਟ ਦੇ ਨਾਲ ਸੀਗਾ ਲਾਸਟ ਸ਼ੂਟ ਕਿਹੜੇ ਆਰਟਿਸਟ ਦੇ ਨਾਲ ਆਪਣਾ ਮੁੰਡਾ ਟੀਪੂ ਸੁਲਤਾਨ ਦੇ ਨਾਲ ਸੀਗਾ ਲਾਸਟ ਸ਼ੂਟ ਸਹੀ ਜਵਾਬ ਹੈ
अगला सवाल पूछो सोचते अर्श सब तो वध पैसे किसते खर्च करदे ने गड्डियां ते ओ तो मैं पहला ऑलरेडी दस्या तुहानू गड्डियां ते अगला सवाल तुहाडे लई सृष्टि दा गिल्ट प्लेजर की है जेड़ा मतलब मैनू देख के पता मैनू सारा गिल्ट प्लेजर ये मीना लड़ी है परसों चो थोड़े दिन पहला मुड़ के मन्ने भी हां मैं गलत लड़ी हां वो गिल्ट प्लेजर आ हुण थोड़े चिर पहला ही हां उन्हें जवाब दित्ता गिल्ट प्लेजर दा केड़ा ऑपरेशन वाले वीडियोस देखना यार वो गिल्ट प्लेजर जदो गिल्ट प्लेजर वीडियो तो बंदे को टाइम पास करने को शौक है तो देख के शौक होया चीटिंग नहीं हो शौक यार शौक गिल्ट प्लेजर बेसिकली वो चीज है जेडी तनु करके पछतावा हुंदा मतलब तनु पता कि भी गलत आ बट फिर भी तुसी करनी है की कह रहे मैं मिनन लड़ाई शाम नु कोई कहया भी मैं को गलत मैं उन्होंने सही जवाब दिया रात नू डेढ़ दो बजे कहणगे यार वॉफल मंगा ला आइसक्रीम दे नाल फिर एक वारी आपा घूम रहे सीगे अपना पर्सनली ते आपा चले गए आइसक्रीम खाण आइसक्रीम लैके निकलें दोवे ने बराबर की कौन लिती है मेरी कौन हले इन्नी मुक्की इन्हें मुक् के कहते अच्छा तेरी कौन पी है मैं खोर ले लैना दूजी लिती मेरी इन्नी कौन रहेगी फिर निकले फिर कहते अच्छा तेरी हले भी पी है चल मैं खोर ले लैना क्या आइसक्रीम खादी है वो भी कुछ नहीं ਉਹ ਤੋਂ ਪਹਿਲਾਂ ਪਿੰਡੋਂ ਆਉਂਦੇ ਆਉਂਦੇ ਇਹਨਾਂ ਨੇ ਚਾਰ ਆਈਸਕ੍ਰੀਮਾਂ ਉਹ ਤੋਂ ਪਹਿਲਾਂ ਵੀ ਰਾਹ 'ਚ ਖਾਧੀਆਂ ਨੇ ਚਲੋ ਕਈ ਵਾਰ ਬੰਦੇ ਦਾ ਹੋ ਜਾਂਦਾ ਨਾ ਕੈਮਰਾ ਚੱਲਦਾ ਤੁਹਾਨੂੰ ਕੀ ਕਹਾਂ ਮੈਟਾਬੋਲਿਜ਼ਮ ਬੜਾ ਸਟਰੋਂਗ ਹੈ ਤੁਹਾਡਾ ਗਲਾ ਗੁਲਾ ਨਹੀਂ ਖਰਾਬ ਹੁੰਦਾ ਗਲਾ ਛੱਡੋ ਲੱਗਦਾ ਹੀ ਨਹੀਂ ਹੈ ਇੱਥੇ ਤੇ ਹਵਾ ਵੀ ਲੱਗ ਜਾਂਦੀ ਹੈ ਦੇਖ ਲਓ ਮੈਟਾਬੋਲਿਜ਼ਮ ਬਹੁਤ ਸਟਰੋਂਗ ਹੈ ਇਹਨਾਂ ਦਾ ਚਲੋ ਅੱਗੇ ਆ ਜਾਓ ਤੁਸੀਂ ਹੁਣ ਕੁਝ ਵੈਰੀ ਗੁੱਡ ਅਗਲਾ ਸਵਾਲ ਅਸ਼ਟੀ ਤੁਹਾਡੇ ਲਈ ਸ੍ਰਿਸ਼ਟੀ ਨੂੰ ਸਭ ਤੋਂ ਵੱਧ ਕਿਸ ਚੀਜ਼ ਤੋਂ ਡਰ ਲੱਗਦਾ ਹੈ ਡਰ ਕਿਸ ਚੀਜ਼ ਤੋਂ ਲੱਗਦਾ ਹੈ जिसनों ਸਿੱਧੂ ਮੂਸੇਵਾਲੇ ਦੇ ਸੌਂਗਸ ਨੇ ਉਹਨਾਂ ਦੇ ਗਾਣੇ ਵਧੀਆ ਸੁਣਦੇ ਨੇ ਤੇ ਗਾ ਵੀ ਲੈਂਦੇ ਬਿਲਕੁਲ ਸਹੀ ਉਦਾਂ ਨਹੀਂ ਗਾ ਲੈਂਦੇ ਉਦਾਂ ਗਾ ਲੈਂਦੇ ਮਤਲਬ ਜੇ ਮੈਂ ਕਹਾਂ ਵੀ ਗਾ ਕੇ ਸੁਣਾਓ ਮੈਨੂੰ ਲੱਗਾ ਨਹੀਂ ਗਾ ਨਹੀਂ ਸਕਦਾ ਮੈਂ ਪਹਿਲੀ ਕਹਤਾ ਮੈਂ ਕਿਹਾ ਜੇ ਮੈਨੂੰ ਨਹੀਂ ਅੱਜ ਤੱਕ ਗਾ ਕੇ ਸੁਣਾਇਆ ਓ ਬਣੀ ਫੇਰ ਤਾਂ ਸਾਡੀ ਵਾਰ ਤਾਂ ਬਸ ਭੁੱਲੀ ਜਾਈ ਅਸੀਂ ਵੀ ਨਹੀਂ ਆਉਗੀ ਹੁਣ ਮੈਂ ਤੁਹਾਨੂੰ ਦੋਹਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਦੋਨੋਂ ਪਲੀਜ਼ ਮੇਰੇ ਕੋਲ ਆ ਜਾਓ ਤਾਂ ਕਿ ਮੈਂ ਫਾਈਨਲੀ ਵਿਨਰ ਅਨਾਉਂਸ ਕਰ ਸਕਾਂ ਵਿਨਰ ਤਾਂ ਮੈਂ ਹੀ ਸੀਗਾ ਜੱਗ ਜਾ ਤੁਸੀਂ ਕਿਹਾ ਤੇ ਇਹਨਾਂ ਨੂੰ ਜਿਤਾਉਣਾ ਮੈਂ ਕਿਹਾ ਕੋਈ ਨਹੀਂ ਜਿਤਾ ਦੇਣਾ ਸਾਡੇ ਅੱਜ ਦੇ ਇਸ ਸ਼ੋਅ ਦੇ ਜਿਹੜੇ ਵਿਨਰ ਨੇ ਅਰਸ਼ ਇਹੀ ਆ ਨਹੀਂ ਆ ਮੰਨ ਲਓ ਨਹੀਂ ਉਦਾਂ ਮੰਨ ਲਓ ਦੱਸਦਾ ਨਹੀਂ ਆ ਤੇ ਉਦਾਂ ਮੰਨ ਲਓ ਦੱਸਦਾ ਦੱਸਣਾ ਹੀ ਪੈਣਾ ਅਰਸ਼ ਤਾਂ ਕਹਿਣਾ ਪੈਣਾ ਕਹਿਣਾ ਹੀ ਪੈਣਾ ਅਰਸ਼ ਨਾਲ ਕਹਿਣਾ ਹੀ ਪੈਣਾ ਦੇਖ ਲਿਓ ਸਾਡੇ ਅੱਜ ਦੇ ਇਹ ਸ਼ੋਅ ਦੇ ਵਿਨਰ ਨੇ ਸ੍ਰਿਸ਼ਟੀ ਵਿਦ 90 ਪੁਆਇੰਟਸ ਤੇ ਅਰਸ਼ ਜੀ 70 ਪੁਆਇੰਟਸ ਵੈਰੀ ਗੁੱਡ ਕਾਸ਼ ਇਹਨੇ ਨੰਬਰ ਸਕੂਲ ਚ ਵੀ ਆਏ ਹੁੰਦੇ ਕਦੇ 70 ਤੇ 90 ਤੇ ਸੀ ਬੜੇ ਖੁਸ਼ ਹੁੰਦੇ ਮੇਰੇ 90% ਆਉਂਦਾ ਨਹੀਂ ਮੈਨਾਂ ਨਹੀਂ ਮਿਲਣਾ ਪੜਾ ਕੋ ਨਹੀਂ ਤੇ ਮੈਂ ਸਾਡੀ ਜਿਹੜੀ ਰਸਮ ਹੈ ਉਹ ਅਦਾ ਕਰਦਾ ਹਾਂ ਕੀ ਬਾਤ ਹੈ ਸਾਡੇ ਸ਼ੋਅ ਦੇ ਵਿਨਰ ਨੂੰ ਅਸੀਂ ਦਿੰਨੇ ਇੱਕ ਸਰਪ੍ਰਾਈਜ਼ਿੰਗ ਗਿਫਟ ਹੈ ਪਰ ਕਾਫੀ ਹੈਵੀ ਤੁਸੀਂ ਹੈਲਪ ਕਰ ਸਕਦੇ ਇਹ ਤਾਂ ਸਾਡੇ ਘਰੇ ਜਾਣਾ ਇਹਦਾ ਤਾਂ ਕੋਈ ਨਹੀਂ ਓ ਇਹਨਾਂ ਤੋਂ ਹੀ ਐਵੇਂ ਲੜਾ ਛੱਡਿਆ ਨਾਲ ਲਿਆਓ ਜੀ ਇੱਕ ਇੱਕ ਪਿਚਾਰਾ ਦੀ ਟਰੋਫੀ ਵਾਹ ਵਾਹ ਵੈਰੀ ਨਾਈਸ ਮੈਂ ਵੀ ਹੈਲਪ ਕਰਾ ਦੇਣੀ ਆ ਥੈਂਕ ਯੂ ਸੋ ਤੇ ਐ ਦੇ ਨਾਲ ਹੀ ਵਿਨਰ ਸਪੀਚ ਦੋ ਸ਼ਬਦ ਤੁਸੀਂ ਆਪਣੀ ਜਿੱਤ ਲਈ ਕਹਿਣਾ ਚਾਹੋਗੇ ਬਸ ਜਦੋਂ ਪਤਾ ਹੋਵੇ ਨਾ ਵੀ ਆਪਣੇ ਬੰਦੇ ਦੀ ਜੀਕੇ ਖਰਾਬ ਹੋਵੇ ਤੇ ਬੰਦਾ ਜਿੱਤ ਜਾਂਦਾ ਓਬਵੀਅਸਲੀ ਪਤਾ ਸੀਗਾ ਵੀ ਚੀਟਿੰਗ ਆ ਫਿਰ ਜੀਕੇ ਖਰਾਬ ਹੋ ਤਾਂ ਓਬਵੀਅਸਲੀ ਪਤਾ ਮੰਨ ਗਏ ਆਪ ਮੰਨ ਗਏ ਸਾਰਿਆਂ ਨੇ ਦੇਖ ਲਿਆ ਥੈਂਕ ਯੂ ਸੋ ਮਚ ਥੈਂਕ ਯੂ ਤੁਸੀਂ ਸਾਡੇ ਸ਼ੋਅ ਤੇ ਆਏ ਤੇ ਤੁਹਾਡੀ ਜੋੜੀ
सब तो पहला तो मैं गवाह बनी हूँ, बाकी सारी साड़ी ऑडियंस उस तो बाद, बट बहुत मजा आया। थैंक यू सो मच साढ़े शो से आने लिए, अपना कीमती टाइम देने ली, तो सारे जने बहुत खुश होंगे फाइनली तो दोहां नू कट्ठे देखा उन्होंने। बहुत बहुत अपनी कोई भी लेटेस्ट अपडेट मिस ना करने।